मजीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मजीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम, अस्सलाम वालेकुम प्यारे दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी, 22 जून 2024 दिन है आज हफ्ते का और थोड़े वास्ते एक बड़ा माशाल्लाह खूबसूरत जहा एपीसोड लेके आए हैं। लोकेशन दोस्तों जी इतनी दस दी है कि तहसील जी अगर गल करिए कारपट बन चुके 10 मिनट लगते ने 10 तो 15 मिनट क्योंकि असि आते इंटरचेंज मोटरवे तो लैके डबल कारपट फालिया रोड आना है। मलक एंड रांझा डेयरी फार्म है, इंपोर्टेंट जानवर का काम है। भाई जजेब अगे ही मलक साहब जानते हो, शुरू का मछले साढ़े चैनल चल रहे हैं तो अच्छा काम कर रहे हैं, लेकिन आज दी ईद तो बाद इन्हों की आने वाली पहली वीडियो एक बड़ी मछल की कमाल जे जानवर लैके आए। क्लोजअप वाले जानवर ने, इंपोर्टेंट जानवर ने, लेकिन तैयार ने। लास्ट मंथ स्टार ने कोई 10 दिन कट दी, कोई 5 दिन कट दी, कुछ 4-5 बैठा सूइया भी ने। तो अज की वीडियो स्पैशली थंबनेल तुसी चेक कर लिया, टॉप क्लास दियाँ अगर गल की जाए कि इंपोर्ट कैटेगरी की A+ कैटेगरी की जर्सी ब्रीड खरीदनी है तो आज थोड़े वास्ते एक नहीं जोड़ा वो भी दस्तियाब है। डिटेल लाने पूरी सलाम वालेकुम सलाम भाई। जे भाई सेहत भी कैसी? ये बिल्कुल ठीक ठाक भाई। कितने जानवर आज लाने भाई? जान 20 जानवर लाने। 20 जानवर है फर्स्ट ने सेकंड ने भाई जान साडे को 3 से 4 जानवर सेकंड लैक्टेशन है चैन, बाकी टोटल फर्स्ट लैक्टेशन है चैन। ज्यादा फर्स्ट चे 3-4 सेकंड चे। और डिलीवर कितनी हुई है भाई जान? 6 साडे को डिलीवर हुई हुई है। बच्चे नाल आए ने? पूरे जानवर तसली नाल विखावांगे। वीडियो सुकून दे नाल वेखनी है। तुसी चैनल ते नवे हो, सब्सक्राइब नहीं कीता ते कर लो, क्योंकि थोड़े लिए हमेशा अच्छी तो अच्छी वीडियो ध्यान दे ख्वाहिशमंद और कोशिश करी दी कि अच्छा जानवर तुम विखा सकिए। चलते पहले नंबर की लाट। बिस्मिल्लाहिर्रहमानिर्रहीम, दोस्तों जी पहली लाट स्क्रीन के उत्तर थोड़े सामने ते माशाल्लाह इंपोर्ट कैटेगरी के जानवर ने जिहड़े भाई अमेरिकन के शौकीन ने, माशाल्लाह जी HF के शौकीन ने ते इंपोर्ट कैटेगरी के यंग जानवर लैना चाहते हैं। जानवर वो जिहड़ा माशाल्लाह जी तुहाडे कोल जाके 3-4 लैक्टेशन ते आराम नाल कढ़े ऐ वो जानवर लैके ने ते अज एक नुकरी अमेरिकन ही फर खलोती है पर नायाब जिहा तोहफा है। तो जिहड़े भाई इंटरस्टड ने अज दी वीडियो स्पैशली तुहाडे वास्ते है। मलक एंड रांझा डेयरी फार्म है दोस्तों जी, बड़े प्यारे जानवर के नाल हाजिर हाँ। ऐ जरा चेक करो, 121 टैग है तो खूबसूरत जानवर है। चेक करनी है तुसी इन्हां दी कैटेगरी के जानवरों को कैटेगरी की है। जान दे भाई जान दे, स्लो स्लो जान दे। अच्छी चीज़ के उत्ते फोकस करना है, क्वालिटी पर फोकस करना है। तो अगर भरा मेरे चाहते हैं कि असी अपने को ऐसी ब्रीड तैयार करिए जिदा को माशाल्लाह जी जाके 30-35 लीटर मिल्किंग कपैसिटी होवे, तो लॉन्ग टर्म साढ़े को चलन ਐ ਉਹਨਾਂ ਬ੍ਰਾਹਮਾ ਵਾਸਤੇ। ਮਾਸ਼ਾਅੱਲਾ ਜੀ ਅਡਰ ਦੀ ਕਲਾਸ ਵੀ ਵੇਖ ਲਓ, ਪੁੱਠੇ ਵੀ ਵੇਖ ਲਓ। ਜਜ਼ੇ ਭਾਈ ਦੰਦੋ ਮੋਹ ਕਿੰਨੀਆਂ ਕਿੰਨੀਆਂ ਨੇ ਦੁਨੀਆਂ? ਇਹ ਸਭ ਤੋਂ ਪਹਿਲੇ 121 121 ਚਿੱਟੀ ਦੀ ਗੱਲ ਕਰੀਏ, ਕਿਉਂਕਿ ਹਰ ਭਰਾ ਦੇ ਦਿਲ 'ਚ ਖੁੱਭ ਜਾਣੀ ਜਾਣੀ ਖੁੱਭ ਜਾਣੀ। ਮੈਨੂੰ ਪਤਾ ਵੀਡੀਓ ਚੱਲਣੀ ਹੈ ਤੇ ਪਹਿਲੀ ਕਾਲ ਆ ਜਾਣੀ ਹੈ ਭਾਈ ਜੀ। ਚਿੱਟੀ ਸਾਡੇ ਕੋਲ ਆਇਆ ਨਹੀਂ ਜਾਨਵਰ ਫਸਟ ਲੈਕਟੇਸ਼ਨ ਵਾਲਾ, ਸਾਰੇ ਜ਼ਿਆਦਾ ਫਸਟ ਲੈਕਟੇਸ਼ਨ ਜੀ। ਅਬੇ ਦੋ ਤਿੰਨ ਜਾਨਵਰ ਜਿਹੜੇ ਸੈਕੰਡ ਵਾਲੇ ਐਸ ਐਸ ਵੈਰ ਐਸ ਐਨ ਲਾਈ ਮੇਰਾ ਭਾਈ ਐਸ ਐਨ ਲੰਮਾ ਅੱਗੇ ਖੜੇ ਨੇ ਸਾਰੇ ਫਸਟ ਲੈਕਟੇਸ਼ਨ ਵਾਲੇ। ਇਹ ਜਿਹੜੀਆਂ 5-6 ਵੈਰਾਂ ਨੇ ਫਸਟ ਲੈਕਟੇਸ਼ਨ ਜੀ ਦੋਸਤੋ ਜੀ, ਇਹ ਚੈੱਕ ਇੱਕ ਪਿੱਛੇ ਵੀ ਉਹ ਵੀ ਵਿਖਾਣਿਆ ਦੋਸਤੋ ਜੀ। ਜਾਨਵਰ ਇੱਕ ਵਾਰ ਤੁਸੀਂ ਚੈੱਕ ਆਊਟ ਕਰ ਲੈਣੇ। ਇਹ ਜਿਹੜੀ ਚਿੱਟੀ ਹੈ ਕਿੰਨੇ ਮੰਥ ਦੀ ਪ੍ਰੈਗਨੈਂਟ ਹੈ?
6 ਹੋ ਚੁੱਕੇ ਨੇ ਕਿ ਟਾਈਮ ਰਹਿੰਦਾ ਭਾਈ ਜਾਨ ਕੋਈ 5 ਦਿਨ ਰਹਿੰਦੇ ਹੋਣੇ ਨੇ ਇੱਥੇ 6 ਮਹੀਨੇ 5.5 ਤੋਂ 6 ਗੱਲ ਕਰੇ 5.5 ਤੋਂ 6 ਮਹੀਨੇ ਦੇ ਸੈਂਟ ਫਸਟ ਲੈਕਟੇਸ਼ਨ ਚ ਡਿਲੀਵਰ ਕਰੇਗੀ ਇਹ ਫਸਟ ਹੈ ਚ 5 ਤੋਂ 6 ਮਹੀਨੇ ਦੀ ਕਨਫਰਮ ਹੋ ਚੁੱਕੀ ਹੈ ਸਾਰੀਆਂ ਨੂੰ 10 ਤੋਂ 15 ਦਿਨ ਰਹਿੰਦੇ ਨੇ ਮਾਸ਼ਾਅੱਲਾ ਫੇਸ ਵੇਖੋ ਦੰਦ ਮੂੰਹ ਦੀ ਕਿੰਨੀ ਆ ਦੁੰਦੀ ਖੀਰੀ ਚੋਗੀ ਦੁੰਦੀ ਹੋਣੀ ਭਾਈ ਜਾਨ ਦੁੰਦੀ ਹੋਣੀ ਦੁੰਦੀ ਖੀਰੇ ਦੁੰਦੇ ਜਾਨਵਰ ਹੋ ਰਿਹਾ ਜਾਨਵਰ ਦਾ ਜ਼ਰਾ ਹਾਈਟ ਵੇਟ 119 ਟੈਗ ਹੈ 106 ਟੈਗ ਹੈ ਖੀਰੀ ਹੈ ਲੋ ਜੀ ਦੋਸਤੋ ਜੀ ਖੀਰੀ ਜੇ ਖੀਰੀ ਤੋਂ ਮੁਰਾਦ ਅਜੇ ਤੱਕ ਉਮਰ ਦੀ 2.5 ਸਾਲ ਤੋਂ ਵੀ ਥੱਲੇ ਹੀ ਹੈ ਕਿਉਂਕਿ 2.5 ਸਾਲ ਦਾ ਜਾਨਵਰ 2 ਤੋਂ 2.5 ਸਾਲ ਦਾ ਜਾ ਕੇ ਦੁੰਦ ਵਾਲੇ ਕੱਢਦਾ ਦੁੰਦੀਆਂ ਹੁੰਦੀਆਂ ਨੇ ਵੈਣਾ ਔਰ ਇਹ ਕੈਟਾਗਰੀ ਜਿਹੜੀ ਇਹਨਾਂ ਦੇ ਹਾਈਟ ਵੇਟ ਤਾਂ ਵੈਸੇ ਹੀ ਬੜੇ ਜਾਂਦੇ ਨੇ ਕੀ ਕੋਈ ਲੱਗਦਾ ਹੈ ਫਸਟ ਲੈਕਟੇਸ਼ਨ ਦੇ ਰਿਕਾਰਡ ਇਹਨਾਂ ਦੀ ਮਾਵਾਂ ਦਾ ਕੀ ਰਿਕਾਰਡ ਚੱਲਿਆ ਅਮਰੀਕਨ ਹੈ ਜਿਹੜਾ ਅਮਰੀਕਨ ਹੈ ਇਹਦਾ ਰਿਕਾਰਡ ਅਗਰ ਸਰਦੀ ਹੋਵੇ ਤਾਂ 37 38 ਲੀਟਰ 40 ਲੀਟਰ ਸਰਦੀ ਹੋਵੇ ਤਾਂ 35 ਤੋਂ 40 40 ਜੀ ਹੁੰਦਾ ਗਰਮੀ ਦੇ ਵਿੱਚ 35 ਦੇ ਵਿੱਚ 28 27 ਵੀ ਜਾਨਵਰ ਦੋ ਚੱਲਦੇ ਨੇ ਚੱਲਦੇ ਨੇ ਜਾਣ ਦੀ ਅੱਗੇ ਇੱਕ ਵਾਰੀ ਅਗਰ ਮੌਸਮ ਠੰਡੇ ਵਾਲੇ ਹਨ ਕੋਈ ਦੋ ਦੋਰੀ ਇੱਕ ਵਾਰੀ ਫੇਰ ਤੋਂ ਚੈੱਕ ਕਰ ਲਓ ਕਿਉਂਕਿ ਵਿਖਾਣਾ ਹੀ ਸਾਡਾ ਮਕਸਦ ਹੁੰਦਾ ਹੈ ਬਾਕੀ ਤੁਸੀਂ ਮੌਕੇ ਤੇ ਆਣਾ ਹੈ ਸਾਡਾ ਮਕਸਦ ਜਾਨਵਰ ਨੂੰ ਵਿਖਾਉਣਾ ਡਿਟੇਲ ਬਕੋਲ ਮਾਲਕ ਦੇ ਤੁਹਾਡੇ ਤੱਕ ਪਹੁੰਚਾਣੀ ਹੈ ਇੱਕ ਇੱਕ ਕਰਕੇ ਵਹਿੜ ਆਣ ਦੇ ਬਾਕੀ ਤੁਸੀਂ ਖੁਦ ਮੌਕੇ ਤੇ ਆਓ ਨੰਬਰ ਜਾਂ ਰੇਬ ਬਾਈ ਦਾ ਡਾਇਰੈਕਟਲੀ ਲੱਗੋ ਆ ਮੇਨ ਰੋਡ ਦੀ ਲੋਕੇਸ਼ਨ ਹੈ ਤੁਸੀਂ ਕਿਸੇ ਵੀ ਟਾਈਮ ਆ ਕੇ ਇੱਥੇ ਵਿਜ਼ਿਟ ਕਰੋ ਆਪਣਾ ਜਾਨਵਰ ਚੈੱਕ ਕਰੋ ਬਿਸ਼ੱਕ ਡਾਕਟਰ ਨਾਲ ਲੈ ਕੇ ਆਓ ਤਸੱਲੀ ਕਰੋ ਤੇ ਫਿਰ ਲੈ ਕੇ ਜਾਓ ਫਾਈਨਲ ਗੱਲ ਆ ਜਾਣੀ ਪ੍ਰਾਈਸਿਸ ਤੇ ਰੇਟ ਉਹ ਲਾ ਦੇਣਾ ਹੈ ਜਿਹੜਾ ਕਿ ਪੂਰੀ ਮਾਰਕੀਟ 'ਚ ਨਾ ਚੱਲਦਾ ਪਿਓਵੇ ਇਤਨਾ ਜਾਇਜ਼ ਲਾਉਣਾ ਇਹ ਨਹੀਂ ਕਿ ਹਾਈ ਕਰ ਲਓ ਨੇ 6 ਜਾਨਵਰ ਠੀਕ ਹੈ ਅਗਰ ਫਲੋਨ ਦੇ ਬਿਕਰੋ ਜਾਂ ਕਿਸੇ ਹੋਰੀ ਕੋ ਖੜੇ ਹੁੰਦੇ ਤੇ ਉਹਨਾਂ ਆਖਣਾ 7.5 ਯਾਰ ਸਾਨੂੰ ਕਿਸੇ ਨਾਲ ਕੇ ਲੱਗੇ ਅਸੀਂ ਅਗਰ ਕੋਈ ਇੱਕ ਲੈ ਜਾਵੇਗਾ ਤਾਂ 6.5 ਵਿੱਚ ਦੇਵਾਂਗੇ ਅਗਰ ਕੋਈ ਇਕੱਠੇ 6 ਦੇ 6 ਲੈ ਜਾਵੇਗਾ ਤਾਂ 6.5 ਵਿੱਚ ਦੇ ਦੇਵਾਂਗੇ ਓਪਨ ਸਿਲੈਕਸ਼ਨ ਕੋਈ ਕਰੇ ਤੇ 6.5 ਕਿ 6.5 6.5 ਇੱਕ ਸਿਲੈਕਟ ਕਰਨੀ 6.5 6ਾਂ ਚੋਂ ਜੇ ਅਗਰ 6 ਦੀਆਂ 6 ਲਵੇ ਤੇ 6.5 ਨਹੀਂ ਫਾਈਨਲ ਕਰਨਾ 6 ਦੀਆਂ 6 ਦੇ ਉੱਤੇ ਤਾਂ ਫਾਈਨਲ ਹੋਣੀ ਚਾਹੀਦੀ ਬਾਈ ਜਾਨ ਇੱਕ ਗੱਲ ਕਰੀਏ ਫਾਈਨਲ ਬਾਈ ਜਾਨ ਅਗਰ 6 ਨਹੀਂ 6 ਕੋਈ ਲੈ ਜਾਂਦਾ ਤਾਂ 6 ਨੂੰ ਹੀ ਦੇ ਛੱਡ ਸਾ ਪੂਰੇ 6 ਨੂੰ 6 ਨੂੰ ਦੇ ਛੱਡ ਸਾ ਔਰ ਸਿਲੈਕਸ਼ਨ ਦੇ ਉੱਤੇ ਸਿਲੈਕਸ਼ਨ ਦੇ ਉੱਤੇ 6.5 6.5 ਦੋ ਦੋ ਜੀ 6 ਚੋਂ 5 ਦੀ ਸਿਲੈਕਸ਼ਨ ਦੇ ਦਿੰਦੇ ਇੱਕ ਛੱਡ ਦਿਓ 5 ਕੋਈ ਇਕੱਠੀਆਂ ਬਾਈ ਜਾਨ 6 ਨਹੀਂ 6 ਕੋਈ ਲੋ ਜੀ 6 ਦੀਆਂ 6 ਲਵੇ ਇਹ ਪੂਰੇ ਤਿਆਰ ਜਾਨਵਰ ਦੇ ਤੇ 6 ਲੱਖ ਰੁਪਇਆ ਫੀ ਪੁੱਠਾ ਜੇ ਇੱਕ ਇੱਕ ਕਰਕੇ ਇੰਜ ਜਾਣਦੇ ਆ ਪੂਰੀ ਵੀਡੀਓ ਸਕੂਨ ਦੇ ਨਾਲ ਵੇਖਣੀ ਹਲੇ ਤੱਕ ਤੇ ਪਹਿਲੀ ਲਾਟ ਲੱਗੀ ਏ ਐਸੀ ਕਨਫਰਮ ਫੈਨ ਕੱਲੀ ਲੈ ਜਾਸੇ ਤੇ 6,75,000 ਦੀ ਨਹੀਂ ਇਹ ਨਹੀਂ ਹੋਣਾ ਹੁਣ ਨਹੀਂ ਹੋਣਾ ਗੱਲ ਹੋ ਗਈ ਏ ਕਿ ਅਗਰ ਸਿਲੈਕਸ਼ਨ ਕੋਈ ਵੀ ਕਰਦਾ ਤਾਂ 6.5 ਚਲੋ 6.5 ਦੀ ਦੋ ਤੋਂ ਜੀ ਫਾਈਨਲ 6.5 ਕਿਉਂਕਿ ਇਹ 6 ਮਹੀਨੇ ਦੀ ਕਨਫਰਮ ਹੋਣ ਵਾਲੀ ਏ 5.5 ਤੋਂ 6 ਮਹੀਨੇ ਬਾਕੀ ਕਲੋਜ਼ ਅਪ ਦੇ ਜਾਨਵਰ ਨੇ ਯਾਨੀ ਕਿ ਲਾਸਟ ਵਨ ਸਟਾਰਟ ਏ ਜਾਂਦੋ ਦੋ ਸਾਰੇ ਵਦਨ 10 ਦਿਨ ਲੈਂਦੇ 10 ਦਿਨ 15 ਦਿਨ 20 ਦਿਨ ਜ਼ਿਆਦਾ ਤੋਂ ਜ਼ਿਆਦਾ ਮੈਕਸਿਮਮ ਕੱਢਦੇ ਨੇ ਬਾਕੀ ਇੱਕ ਵੈਟ ਜਿਹੜੀ ਹੈ ਵਾਈਟ ਇਹ ਥੋੜਾ ਟਾਈਮ ਲੈਂਦੀ ਐ ਸੀ ਪਹਿਲੀ ਲਾਟ ਮਲਕ ਐਂਡ ਰਾਂਝਾ ਡੇਰੀ ਫਾਰਮ ਦੋਸਤੋ ਜੀ ਮੌਕੇ ਤਾਂ ਆ ਕੇ ਚੈੱਕ ਕਰ ਸਕਦੇ ਹੋ ਤਸਲੀਆ ਕਰ ਸਕਦੇ ਹੋ ਚਲਤੇ ਲਾਟ ਨੰਬਰ 2 ਕੀ ਲੋ ਜੀ ਦੋਸਤੋ ਅੱਜ ਦੀ ਵੀਡੀਓ ਦਾ ਮਾਸ਼ਾਅੱਲਾ ਜੀ ਟੌਪ ਕਲਾਸ ਦੇ ਮਾਲ ਆ ਗਿਆ ਸਕਰੀਨ ਦੇ ਉੱਤੇ ਜਿਹੜੇ ਬਰਾ ਖੁਆਇਸ਼ਮੰਦ ਨੇ ਟੌਪ ਕਲਾਸ ਜਰਸੀਆਂ ਦੇ ਕੁਝ ਬਰਾ ਦੋਸਤੋ ਮਾਸ਼ਾਅੱਲਾ ਜੀ ਕਈ ਦਫਾ ਸਾਨੂੰ ਸਪੈਸ਼ਲ ਕਾਲ ਕਰਦੇ ਨੇ ਕਿ ਜਾਨੀ ਬਾਈ ਅੱਛੀ ਕੈਟਾਗਰੀ ਦੀ ਜਰਸੀ ਹੋਵੇ ਤੇ ਦੱਸਿਆ ਕਰੋ ਤੇ ਮੈਂ ਤੁਹਾਨੂੰ ਇੱਕ ਹੀ ਜਵਾਬ ਦੇਣਾ ਵਟਸਐਪ ਹੋਵੇ ਜਾਂ ਕਾਲ ਹੋਵੇ ਕਿ ਭਾਈ ਜਾਨ ਵੀਡੀਓ ਰੈਗੂਲਰ ਵੇਖਣੀ ਹੈ ਕਿਸੇ ਵੀ ਟਾਈਮ ਅੱਛੇ ਜਾਨਵਰ ਆ ਸਕਦੇ ਨੇ ਅੱਜ ਇਸ ਫਾਰਮ ਦੇ ਉੱਤੇ ਮਾਸ਼ਾਅੱਲਾ ਜੀ ਇਹ ਜਿਹੜਾ ਜੋੜਾ ਜਾਨਵਰਾਂ ਦਾ ਆ ਗਿਆ ਜਰਸੀ ਬਲੱਡ ਲਾਈਨ ਦਾ ਇਹ ਰੈਗੂਲਰ ਬੇਸਿਸ ਤੇ ਅਸੀਂ ਨਹੀਂ ਵਿਖਾਉਂਦੇ ਕਈ ਮਹੀਨਿਆਂ ਤੋਂ ਬਾਅਦ ਇਹ ਨਹੀਂ ਕਿ ਇੱਕ ਵੀਡੀਓ ਦੋ ਵੀਡੀਓ ਤੋਂ ਬਾਅਦ ਅਸੀਂ ਰੈਗੂਲਰ ਬੇਸਿਸ ਤੇ 3 ਤੋਂ 4 ਵੀਡੀਓ ਪਰ ਡੇ ਦੀਆਂ ਮਿਲਾਉਂਦੇ ਹਾਂ ਲੇਕਿਨ ਕਈ ਮਹੀਨਿਆਂ ਤੋਂ ਬਾਅਦ ਜਾ ਕੇ ਇੰਜ ਦੀਆਂ ਜਰਸੀਆਂ ਨਜ਼ਰ ਆਉਂਦੀਆਂ ਤੇ ਫਿਰ ਮਾਸ਼ਾਅੱਲਾ ਜੀ ਜੋੜਾ ਤੇ ਬੜੇ ਘੱਟ ਨਜ਼ਰ ਆਉਂਦਾ ਜਿਨ੍ਹਾਂ ਕੋਲ ਇਹ ਬਲੱਡ ਲਾਈਨ ਹੋਵੇ ਇਹ ਕੈਟਾਗਰੀ ਹੋਵੇ ਸੈਕਿੰਡ ਲੈਕਟੇਸ਼ਨ ਨੇ ਥਰਡ ਲੈਕਟੇਸ਼ਨ ਨੇ ਫਸਟ ਲੈਕਟੇਸ਼ਨ ਕੀ ਇਹ ਫਸਟ ਲੈਕਟੇਸ਼ਨ
ਦੋਸਤੋ ਜੀ ਇਹ ਜਰਸੀ ਫਸਟ ਲੈਕਟੇਸ਼ਨ ਦੀ ਹੈ, ਸੈਕੰਡ ਲੈਕਟੇਸ਼ਨ ਦੀ ਹੈ, ਤੁਹਾਨੂੰ ਇਹਦਾ ਡਿਫਰੈਂਸ ਵੀ ਪਤਾ ਲੱਗ ਰਿਹਾ ਹੋਣਾ ਕਿ ਫਸਟ ਲੈਕਟੇਸ਼ਨ ਵਾਲੀ ਦਾ ਆਰਡਰ ਵੇਖ ਲਓ ਕੈਸਾ, ਸੈਕੰਡ ਵਾਲੀ ਦਾ ਚੂੰਕਿ ਬਲੱਡ ਲਾਈਨ ਪਿਓਰਿਟੀ 'ਚ, ਇਸ ਲਈ ਮਾਸ਼ਾ ਜੀ ਇਹਨਾਂ ਦਾ ਵੇਟ ਅੱਛਾ ਹੈ, ਬੋਡੀ ਸਟਰਕਚਰ ਅੱਛਾ ਹੈ, ਇਹਨਾਂ ਦੇ ਕੰਨ ਵੇਖੋ ਛੋਟੇ ਮਾਸ਼ਾ ਜੀ, ਮੋਟੀ ਅੱਖ, ਨੋਜ਼ ਦੇ ਗਿਰਦ ਵਾਈਟ ਕਲਰ ਦੀ ਪੱਟੀ, ਪਰਲੀ ਵੀ ਜਰਸੀ 'ਚ ਹੀ ਹੈ ਜਾਂ ਜਰਸੀ ਫਰੀਜ਼ੀਅਨ 'ਚ? ਬਾਈ ਜਾਨ ਉਹ ਵੀ ਜਰਸੀ 'ਚ ਵੀ ਜਰਸੀ, ਦੋਵੇਂ ਜਰਸੀਆਂ 'ਚ, ਇੱਕ ਫਸਟ ਇੱਕ ਸੈਕੰਡ, ਉਹਦੇ ਵਿੱਚ ਸਵਿਸ ਬਰਾਊਨ ਦਾ ਹੈ, ਥੋੜਾ ਸਵਿਸ ਬਰਾਊਨ ਦਾ ਟੱਚ ਹੈ ਜਰਸੀ ਹੈ, ਉਹਦੇ ਜਰਸੀ ਸਵਿਸ ਬਰਾਊਨ ਟਚਿੰਗ ਥੋੜੀ ਜਿਹੀ ਆ ਗਈ, ਐਜ਼ ਰੱਖ ਪਿਓਰਿਟੀ 'ਚ ਆ ਗਈ, ਬਾਕੀ ਦੋਵੇਂ ਹੀ ਕਮਾਲ ਦੇ ਜਾਨਵਰ ਦੋਸਤੋ ਜੀ, ਜਾਨਵਰ ਦੋਵੇਂ ਹੀ ਕਮਾਲ ਨੇ, ਸਾਂਭੇ ਜਾਨਵਰ ਕੈਸੇ ਨੇ, ਬਲੱਡ ਐਜ਼ ਰੱਖ ਚੈੱਕ ਕਰੋ, ਇਹ ਹੁੰਦੀ ਜੇ ਮਾਸ਼ਾ ਜੀ ਜਾਨਵਰ ਦੀ ਅੱਛੀ ਗਰੋਥ, ਕਿਉਂਕਿ ਇੰਪੋਰਟ ਕੈਟਾਗਰੀ ਦੇ ਜਾਨਵਰ ਨੇ, ਤੇ ਇਸ ਲਈ ਅੱਛੀ ਕੈਟਾਗਰੀ ਤੁਹਾਡੇ ਸਾਹਮਣੇ ਖਲੋਤੀ ਹੈ। ਅੱਜ ਵੀ ਮਿਸ ਕਰੋਗੇ ਇਹ ਜਰਸੀਆਂ, ਫਿਰ ਤੁਹਾਨੂੰ ਇੰਝ ਦਾ ਮੌਕਾ ਬੜਾ ਘੱਟ ਲੱਭਣਾ, ਇਹ ਨਹੀਂ ਆਖਦਾ ਕਿ ਲੱਭਣਾ ਨਹੀਂ, ਲੇਕਿਨ ਲੱਭੇਗਾ ਬੜੇ ਅਰਸੇ ਤੋਂ ਬਾਅਦ ਪਛਤਾਓਗੇ ਜ਼ਰੂਰ ਕਿ ਕਾਸ਼ ਅਸੀਂ ਸਿਲੈਕਟ ਕਰ ਲੈਂਦੇ। ਇੱਕ ਜਰਸੀ ਜਿਹੜੀ ਹੈ ਸੈਕੰਡ ਲੈਕਟੇਸ਼ਨ ਵਾਲੀ ਹੈ 10 ਦਿਨ ਲੈਂਦੀ ਹੈ, ਤਕਰੀਬਨ 10 ਦਿਨ ਜੀ, ਤਕਰੀਬਨ ਇੱਕ ਦੋ ਦਿਨ, ਇੱਕ ਦੋ ਦਿਨ ਪਹਿਲੇ ਹੋ ਜਾਂਦੀ ਹੈ, ਕੋਈ ਮਸਲਾ ਨਹੀਂ ਜੀ। ਦੇਖੋ ਜਿਹੜੀ ਆ ਦੂਸਰੀ ਜਿਹੜੀ ਉਹ 15 ਦਿਨ ਲੈਂਦੀ ਹੈ, ਇਹ ਅੱਲਾ ਪਾਕ ਦਾ ਨਿਜ਼ਾਮ ਹੈ ਜੀ, ਜੋ ਅੱਲਾ ਪਾਕ ਨੇ ਕਰਨਾ, ਜਦੋਂ ਦਾ ਹੁਕਮ ਹੋਣਾ ਉਦੋਂ ਡਿਲੀਵਰ ਹੋਣਾ, ਸਾਡਾ ਇੱਕ ਅੰਦਾਜ਼ਾ ਜੇ 10 ਦਿਨ 12 ਦਿਨ ਹੋ ਸਕਦੇ ਨੇ, ਇੱਕ ਦੋ ਦਿਨ ਵੱਧ ਘੱਟ ਸਫ਼ਰ 'ਚ ਜਾਵੇ ਤੇ ਜਲਦੀ ਡਿਲੀਵਰ ਹੋ ਜਾਣੀ ਹੈ ਜੀ, ਬਿਲਕੁਲ। ਤੇ ਜੀ ਅਗਰ ਨਜ਼ਦੀਕ ਗਈ ਤੇ ਫਿਰ ਆਪਣਾ ਟਾਈਮ ਨੇ ਪੂਰਾ ਕਰ ਜਾਣਾ, ਇੱਕ ਵਾਰੀ ਫਿਰ ਤੋਂ ਵੇਖ ਲਓ। ਅੱਜ ਦਾ ਨਾ ਸਾਡੀ ਇੱਕ ਪਰਸਨਲ ਰਿਕੁਐਸਟ ਹੈ, ਮੇਰੇ ਭਾਈ ਵੀ ਵੇਖਦੇ ਪਏ ਹੋਣੇ ਨੇ, ਜਰਸੀਆਂ ਰੀਅਰ ਨੇ ਭਾਈ ਜਾਨ, ਬੜੇ ਸਾਲ ਹੋ ਗਏ ਨੇ, 2018 ਵਿੱਚ ਆਮ ਲੱਭਦੀਆਂ ਸੀ, ਵੀਡੀਓ ਸਾੜੀਆਂ ਲੱਗਦੀਆਂ, ਹੁਣ ਆਇਆ ਨਾ, ਹੁਣ ਆਇਆ ਨਾ ਗੱਲ ਤੇ, 19-20 ਦੇ ਵਿੱਚ ਬੜਾ ਨਾਰਮਲ ਪ੍ਰਾਈਸ ਤੇ ਕੰਮ ਚੱਲ, ਪਿੱਛੇ ਬੜੇ ਸਾਲ ਹੋ ਗਏ ਨੇ, ਜਰਸੀ ਮੇਰੇ ਕੋਲ ਤਾਂ ਭਾਈ ਆਈ ਕੋਈ ਨਹੀਂ, ਐਵੇਂ ਕਾਲੇ ਰੰਗ ਦੀਆਂ ਵੇਖ ਕੇ ਬੰਦੇ ਜਰਸੀ ਯਾਦ ਆ ਜਾਂਦੀ। ਅੱਜ ਜਿਹੜੀ ਗੱਲ ਕਰੀ ਨਾ, ਇਹ ਖੱਟਾ ਬਦਾਮੀ ਰੰਗ ਹੋਵੇ ਜਾਂ ਇਹ ਬਲੱਡ ਲਾਈਨ ਹੋਵੇ, ਪਹਿਲਣ ਦੂਜਣਾ ਵੈੜਾ ਹੋਣ ਤੇ ਸ਼ੌਕ ਹੋਵੇ ਭਾਈ ਜਾਨ, ਅਗਰ ਕਿਸੇ ਭਾਈ ਨੇ ਪਸੰਦ ਆ ਜਾਵੇ ਜੋੜਾ, ਜੋੜਾ ਜੋੜਾ ਪਸੰਦ ਆ ਜਾਵੇ ਤਾਂ 12 ਲੱਖ ਦਾ ਦੇ, ਉਹ ਜ਼ਿੰਦਾਬਾਦ ਹੋਵੇ, 6-6 ਲੱਖ ਰੁਪਏ ਦੀ ਬਾਰਗੇਨਿੰਗ ਨਹੀਂ ਹੋਣੀ, ਅਗਰ ਇੱਕ ਇੱਕ ਕਰਕੇ ਲੈ ਜਾਂਦਾ ਤਾਂ 6.5-6 ਦੇਣੀਆਂ, 6.25 ਨਾ ਕਰ ਲੈ, ਚਲੋ 6.25 ਜ਼ਿੰਦਾਬਾਦ ਹੋ ਗਿਆ ਜੀ। ਦੋਸਤੋ ਜੀ ਓਪਨ ਸਿਲੈਕਸ਼ਨ ਦੇ ਉੱਤੇ 6.25 ਲੱਖ ਰੁਪਏ ਜਰਸੀ, ਹੁਣ ਵੀ ਤੁਹਾਨੂੰ ਵੀਡੀਓ ਪਸੰਦ ਨਾ ਆ ਰਹੀ ਹੋਵੇ ਤੇ ਮਰਜ਼ੀਆਂ ਲਿਓ, ਲਾਈਕ ਹੁਣ ਕਰੋ ਨਾ ਕਰੋ ਕੋਈ ਟੈਨਸ਼ਨ ਨਹੀਂ, ਜਨਜੇਬ ਭਾਈ ਦੀ ਇਸ ਗੱਲ ਦੇ ਉੱਤੇ ਮੈਨੂੰ ਇਤਮਾਦ 'ਚ ਲੈ ਲਿਆ ਕਿ ਇੱਥੇ ਦੇ ਰੇਟ ਮਾਸ਼ਾਅੱਲਾ ਬਹੁਤ ਹੀ ਰੀਜ਼ਨੇਬਲ ਨੇ, 6 ਲੱਖ ਜੋੜੇ ਦੇ ਵਿੱਚ 12 ਲੱਖ ਹੋ ਗਿਆ, 6-6 ਲੱਖ ਅਗਰ ਸਿਲੈਕਸ਼ਨ ਕਰਸੋ ਤਾਂ 6.25-6.25 ਤੇ ਫਿਰ ਵੀ ਰੇਟਾਂ 'ਚੋਂ ਰੇਟ ਕੋਈ ਨਹੀਂ, ਜਿਹੜੀ ਚੀਜ਼ ਖਲੋਤੀ ਹੈ ਇਹਨਾਂ ਦਾ ਮੁੱਲ ਕੋਈ ਨਹੀਂ, ਯਕੀਨ ਕਰੋ, ਮਾਸ਼ਾਅੱਲਾ ਦਾ ਕਮੈਂਟ ਜ਼ਰੂਰ ਕਰਿਓ ਤੇ ਜਨਜੇਬ ਭਾਈ ਨੇ ਵਾਕਈ ਮੇਲੇ ਲੋਟ ਛੱਡੇ ਨੇ। ਅੱਜ ਦੀ ਵੀਡੀਓ ਇੰਜ ਦੀ ਵੀਡੀਓ ਤੁਹਾਨੂੰ ਫਿਰ ਬੜੇ ਅਰਸੇ ਤੋਂ ਬਾਅਦ ਲੱਭਣੀ ਹੈ ਜਿਹਦੇ 'ਚ ਇਹ ਕੈਟਾਗਰੀ ਇਸ ਪ੍ਰਾਈਸ ਰੇਂਜ 'ਚ ਮਿਲੇ, ਇੱਕ ਫਸਟ ਇੱਕ ਸੈਕੰਡ, ਚਲਦੇ ਅਗਲੀ ਲੋਟ 'ਚ। ਦੋਸਤੋ ਜੀ ਅੱਜ ਦੀ ਵੀਡੀਓ ਦੀ ਲਾਸਟ ਲਾਟ ਮਾਸ਼ਾਅੱਲਾ ਜੀ ਤੁਹਾਡੇ ਸਾਹਮਣੇ, ਮਿਲਕਿੰਗ ਗਾਵਾਂ ਜਿਹੜੀਆਂ ਮਾਸ਼ਾਅੱਲਾ ਜੀ ਦੁੱਧ ਦੇ ਉੱਤੇ ਇਸ ਟਾਈਮ ਮੌਜੂਦ ਨੇ, ਕੋਈ ਭਾਈ ਆਉਣਾ ਚਾਹੇ ਮਾਸ਼ਾਅੱਲਾ ਜੀ ਮਿਲਕਿੰਗ ਇੱਥੇ 2 ਟਾਈਮ ਆਪਣੀ ਬੇਸ਼ੱਕ ਮਿਲਕਿੰਗ ਕਰਕੇ ਲੈ ਜਾਓ, ਜਿਹੜੇ ਭਾਈ ਵੀ ਲੈਣਾ ਚਾਹੁੰਦੇ ਨੇ, ਅਗਰ ਔਨਲਾਈਨ ਖਰੀਦਦੇ ਹੋ ਤਾਂ ਤੁਹਾਡੇ ਕੋਲ ਟਾਈਮ ਹੋਣਾ ਕਿ ਤੁਸੀਂ ਮਿਲਕਿੰਗ ਜਾਨਵਰ ਆਪਣੇ ਜਾ ਕੇ ਵੀ ਉੱਥੇ ਚੁਆਈ ਕਰਕੇ ਤਸੱਲੀ ਕਰਕੇ ਫਿਰ ਓਕੇ ਕਰ ਸਕਦੇ ਹੋ, ਬਾਕੀ ਜ਼ਿਆਦਾ ਰਿਕਮੈਂਡਡ ਗੱਲ ਇਹ ਹੁੰਦੀ ਹੈ ਕਿ ਤੁਸੀਂ ਮੌਕੇ 'ਤੇ ਆਓ ਔਰ ਆ ਕੇ ਤਸੱਲੀ ਕਰੋ, ਮੌਕਾ ਤੁਹਾਡੇ ਕੋਲ ਹੁੰਦਾ, 2 ਟਾਈਮ ਚੁਆਈ ਕਰਾਓ, 3 ਟਾਈਮ ਕਰਾਓ, ਆਪਣਾ ਜਾਨਵਰ ਯੈਸ ਕਰੋ, ਥਨ ਚੈੱਕ ਕਰੋ, ਪਾਸ ਆਊਟ ਕਰੋ, ਬਾਕੀ ਐਕਟਿਵ ਜਾਨਵਰ ਤੁਹਾਡੇ ਸਾਹਮਣੇ ਨੇ, ਕਿੰਨੇ ਐਕਟਿਵ ਨੇ ਉਹ ਚੀਜ਼ਾਂ ਤੁਹਾਨੂੰ ਵਿਖਾ ਦਿੰਦੇ, ਇਹਦੇ 'ਚ ਯੰਗ ਬਲੱਡ ਵੀ ਨੇ, ਫਸਟ ਟਾਈਮਰਾਂ ਵੀ ਖਲੋਤੀਆਂ ਨੇ, ਵੈਸੇ ਹੀ ਨਜ਼ਰ ਆ ਰਿਹਾ ਤੁਹਾਡੇ ਸਾਹਮਣੇ ਕਿ ਫਸਟ ਲੈਕਟੇਸ਼ਨ ਦੇ ਜਾਨਵਰ ਨੇ, ਇੱਕ ਅੱਧੀ ਸੈਕੰਡ ਲੈਕਟੇਸ਼ਨ ਵੀ ਆਇਆ ਲੇਕਿਨ ਜ਼ਿਆਦਾ ਫਸਟ ਲੈਕਟੇਸ਼ਨ ਜੀ, ਜੀ ਬਾਈ, ਮਹਿਮਾਨ ਸਾਡੇ ਮਹਿਮਾਨ ਆਏ ਨੇ ਮਲਾਕਾਂਡ ਤੋਂ ਜੀ, ਅਸਲਾਮ ਅਲੈਕੁਮ ਸਰ, ਕੀ ਹਾਲ ਨੇ, ਠੀਕ ਹੋ, ਵੀਡੀਓਜ਼ ਵਗੈਰਾ ਵੇਖਦੇ ਹੋ ਜੀ? ਜੀ ਕਿੰਨੇ ਅਰਸੇ ਤੋਂ ਵੇਖ? 2-3 ਸਾਲ ਸੇ 3 ਸਾਲ ਹੋ ਗਏ ਨੇ ਭਾਈ ਜਾਨ, ਜਿਸ ਵਜ੍ਹਾ ਤੋਂ ਇਹਨਾਂ ਨੂੰ ਬੁਲਾਇਆ ਮੈਂ, ਬੁਲਾਉਣਾ ਕੋਈ ਨਾ, ਤੇ ਇਸ ਵਜ੍ਹਾ ਤੋਂ ਬੁਲਾਇਆ ਵੀ ਮੈਂ
ਬੰਦਿਆਂ ਕਹਿੰਦਾ ਵੀਡੀਓ 'ਚ ਕੋਈ ਆਵੇ ਰਿਹਾਇਸ਼ ਦਿਸਾਂ ਖਾਣਾ ਦਿਸਾਂ ਖਿਦਮਤ ਕਰਸਾਂ ਖਾਨ ਸਾਹਿਬ 'ਚੋਂ ਪੁੱਛ ਲਿਓ ਅਗਰ ਕੋਈ ਵਿੱਚ ਸ਼ੱਕ ਆਇਆ ਜਾਂ ਹਾਂ ਨਹੀਂ ਇਸ ਗੱਲ ਖਿਦਮਤ ਕਰ ਰਹੇ ਬਹੁਤ ਮੁਹੱਬਤ ਕੇ ਸਾਥ ਪੇਸ਼ ਆ ਰਹੇ ਮਾਸ਼ਾਅੱਲਾ ਔਰ ਅਲਹਮਦੁਲਿਲਾ ਔਰ ਜਾਨਵਰ ਵੀ ਬਹੁਤ ਅੱਛੇ ਹੈ ਜਾਨਵਰ ਵੀ ਅੱਛੇ ਹਾਂ ਦੋ ਹਮਨੇ ਸਿਲੈਕਟ ਕੀਏ ਹੋਏ ਇਨਸ਼ਾਅੱਲਾ ਵੀ ਚੁਆਈ ਕਰੇਂਗੇ ਜ਼ਿੰਦਾਬਾਦ ਮਿਲਕਿੰਗ ਗਾਵਾਂ ਕੀਤੀਆਂ ਨੇ ਮਿਲਕਿੰਗ ਅੱਛੀ ਬਾਤ ਹੈ ਨਾਮ ਆਪਕਾ ਸੋਰੀ ਪੁੱਛਣਾ ਮੁਹੰਮਦ ਸੁਦੇਰ ਨਾਮ ਹੈ ਮਲਾਕੰਡ ਸੇ ਹੂੰ ਮੁਹੰਮਦ ਸੁਦੇਰ ਜੀ ਜੀ ਮਲਾਕੰਡ ਸੇ ਮਾਸ਼ਾਅੱਲਾ ਜੀ ਦੋਸਤੋ ਜੀ ਮਲਾਕੰਡ ਸੇ ਭਾਈ ਔਰ ਦੋ ਸਿਲੈਕਟ ਕੀ ਹੋਈ ਵੀ ਹੈ ਇਹਨਾਂ ਨੇ ਆਪ ਵੀ ਮਾਸ਼ਾਅੱਲਾ ਭਾਈ ਇਤਨਾ ਸਫਰ ਕਰਕੇ ਆ ਗਿਆ ਤੋ ਆਪ ਖੁਦ ਵੀ ਆਏ ਮਾਸ਼ਾਅੱਲਾ ਜੀ ਹਮਾਰੀ ਹਰ ਦਫਾ ਇਹ ਰਿਕਮੈਂਡੇਸ਼ਨ ਆਪ ਕੋ ਹੈ ਕਿ ਮੌਕੇ ਪੇ ਆ ਕੇ ਚੈੱਕ ਕਰਕੇ ਸਲੀ ਕਰਦੇ ਜਿਵੇਂ ਭਾਈ ਦੋ ਤੇ ਭਾਈ ਹੋਰੀ ਸਾਈਡ ਸਿਲੈਕਟ ਕਰ ਲੈਣ ਮਿਲਕਿੰਗ ਜੀ ਜੀ ਭਾਈ ਟੋਟਲ ਨੇ 5 ਐਨੀਮਲ ਸਾਡੇ ਕੋਲ ਕੈਟਾਗਰੀ ਵੀ ਟੌਪ ਦੀ ਹੈ ਚੈੱਕ ਕਰਾਉਣਾ ਹੈ ਫਸਟ ਸਿਲੈਕਟੇਸ਼ਨ ਦੇ ਜਾਨਵਰ ਨੇ ਮਿਲਕਿੰਗ ਇਸ ਟਾਈਮ ਮੌਕੇ ਤੇ ਹੈ ਕਿੰਨੀ ਕਿੰਨੀ ਨੇ ਭਾਈ ਜਾਨ ਇੱਕ ਇੱਕ ਦੋ ਦੋ ਦਿਨ ਦੇ ਬੱਚਾ ਦਿੱਤਾ ਹੋਇਆ ਨੇ ਸਿਰਫ ਦੋ ਦੋ ਤਿੰਨ ਦਿਨ ਦਿੱਤਾ ਹੋਇਆ ਨੇ ਕੋ 5-6 ਲੀਟਰ ਇਸ ਤਾਂ ਦੋ ਤਰੀ ਅਗਰ ਚ ਦੋ ਤਿੰਨ ਦਿਨ ਦੇ ਬੱਚੇ ਨੇ ਫੇਰ ਤੇ ਇੰਜ ਸਮਝੋ ਕਿ ਬੋਲਿਆਂ ਦੇ ਉੱਤੇ ਜਾਨਵਰ ਨੇ ਜਦੋਂ ਚੁਆਈ ਹੋਣੀ ਹੈ ਸਾਹਮਣੇ ਆ ਜਾਣਾ ਹੈ ਅਗਰ ਜਾਨਵਰ ਬੋਲਿਆਂ ਤੇ ਨੇ ਫੇਰ ਤੁਹਾਡੇ ਸਾਹਮਣੇ ਪਤਾ ਇਸ ਗੱਲ ਦੇ ਕਲੀਅਰ ਹੋ ਜਾਣਾ ਤਾਂ ਨਜ਼ਰ ਆਂਦਾ ਪਿਆ 5-26 ਲੀਟਰ ਮੇਰੇ ਕੋਲ ਮਿਲਕਿੰਗ ਹੋਣੀ ਕਿਉਂਕਿ ਅਸੀਂ ਰਾਤ ਨੂੰ ਲੈ ਆਂਦੇ ਜਿਹੜੀ ਫਸਟ ਕੈਮਰਾ ਨੇ ਜੀ ਜੀ ਇਹ ਮਿੰਨ 3-4 ਵੜਾ ਫਸਟ ਕੈਮਰਾ ਲੱਗ ਰਹੀ ਹੈ ਫਸਟ ਕੈਮਰ ਕੋਲ ਮਿਲਕ ਰਿਕਾਰਡ ਕਿੰਨਾ ਭਾਈ ਜਾਨ ਜਿਹੜਾ ਆਰਡਰ ਇਹਨਾਂ ਦੇ ਨਜ਼ਰ ਆਂਦੇ ਪੈਣ ਨਾ ਰਾਤ ਨੂੰ ਆਏ ਨੇ ਪਹਿਲੀ ਮਿਲਕਿੰਗ ਕਰਨੀ ਇਨਸ਼ਾਅੱਲਾ 12-13 ਲੀਟਰ ਦੀ ਪਹਿਲੀ ਮਿਲਕਿੰਗ ਹੋਵੇ 12-13 ਜੀ ਜੀ ਫਿਰ ਤੇ ਗੱਲ ਤਾਂ ਠੀਕ ਹੈ ਇੱਕ ਟਾਈਮ ਦੀ 12-13 ਤੇ ਫਿਰ ਸਮਝੋ 24-25 ਲੀਟਰ ਤੇ ਹੋਣੀ ਜੀ ਜੀ ਬਿਲਕੁਲ ਤੇ ਮੈਲਾ ਸੱਟਣ ਗਿਆ ਸਲੋ ਸਲੋ ਜਿਵੇਂ ਵੰਡਿਆ ਤੇ ਆਣ ਗਿਆ ਆਟੋਮੈਟਿਕਲੀ ਇਨਕਰੀਜ਼ ਹੋਈ ਜੀ ਜ਼ਿਆਦਾ ਕਰਨਗੀਆਂ ਤੁਹਾਡੇ ਕੋਲ ਤੇ ਮਾਸ਼ਾਅੱਲਾ ਮੌਸਮ ਠੰਡਾ ਨਹੀਂ ਰਹਿੰਦਾ ਉਹ ਸਹੀ ਹੈ ਉਧਰ ਇਧਰ ਸੇ ਤੋਂ ਕਿੰਨਾ ਟੈਂਪਰੇਚਰ ਵਾਂ ਪੇ ਹੁੰਦਾ ਹੈ ਵਾਂ ਪੇ ਬਹੁਤ ਜ਼ਿਆਦਾ ਵੀ ਚਲਾ ਜਾਏ ਤੋ 40-42 ਤੱਕ ਚਲਾ ਜਾਂਦਾ ਹੈ ਇੱਥੇ ਤਾਂ 48-50 ਤੱਕ ਚਲ ਜਾਂਦਾ ਹੈ ਲੇਕਿਨ ਬਿਹਤਰ ਹੈ ਵਾਇਸ ਕੀ ਹੈ ਫਾਈਨਲ ਜੀ ਗੱਲ ਲਾਸਟ ਗੱਲ ਭਾਈ ਜਾਨ ਇਹਨਾਂ ਵਿੱਚੋਂ ਅਗਰ ਕਿਸੇ ਬਾਈਨ ਪਸੰਦ ਆਉਂਦੀ ਹੈ 5.5 ਤੋਂ ਲੈ ਕੇ 6 ਲੱਖ ਰੁਪਏ ਦੀ ਦੇ ਦਿਓ ਇਹਨਾਂ 'ਚ ਕੋਈ ਪਸੰਦ ਆਉਂਦੀ ਫਾਈਨਲ ਗੱਲ ਕਰੀ ਫਾਈਨਲ ਭਾਈ ਜਾਨ ਕੋਈ ਜਿਹੜੀ ਕੋਈ ਪਸੰਦ ਆਉਂਦੀ ਉਹ ਤਾਂ ਫਿਰ ਅਲੱਗ ਰੇਟ ਕਰ ਲਵਾਂਗੇ ਦੋ ਤਰੀ 5.5 ਤੋਂ 6 ਲੱਖ ਦੀ ਇਹ ਕੈਟਾਗਰੀ ਹੈ ਲਾਸਟ ਕੈਟਾਗਰੀ ਇਸ ਤੋਂ ਬਾਅਦ ਤੁਹਾਨੂੰ ਥੋੜਾ ਜਿਹਾ ਨੁਕਰੀਆਂ ਦਾ ਸ਼ੌਕ ਵੀ ਕਰਾਉਣਾ ਹੈ ਕਈ ਭਾਈ ਦੋਸਤ ਆਖਦੇ ਸੀ ਕਿ ਮਾਸ਼ਾਅੱਲਾ ਜੀ ਤੁਸੀਂ ਫਾਰਮ ਤੇ ਜਾਂਦੇ ਹੋ ਪੋਸਟਾਂ ਲਾ ਦਿੰਦੇ ਹੋ ਤਾਂ ਥੋੜਾ ਜਿਹਾ ਸ਼ੌਕ ਕਰਾ ਕੇ ਇੱਧਰ ਆ ਜਾਓ ਖਾਨ ਸਾਹਿਬ ਤੇ ਅੱਜ ਤੁਹਾਨੂੰ ਥੋੜਾ ਜਿਹਾ ਉਹਨਾਂ ਦਾ ਵੀ ਸ਼ੌਕ ਕਰਾਵਾਂਗੇ ਸਾਡੇ ਇਸ ਚੈਨਲ ਤੇ ਵੀ ਸਾਡੇ ਦੂਜੇ ਚੈਨਲ ਤੇ ਆਦਫ ਜਾਨੀ ਅਫੀਸ਼ੀਅਲ ਨੂੰ ਵੀ ਸਬਸਕ੍ਰਾਈਬ ਕਰੋ ਉਹਦੇ ਉੱਤੇ ਉਹਨਾਂ ਦੀ ਪੂਰੀ ਪ੍ਰੋਪਰ ਇੱਕ ਵੀਡੀਓ ਲਾਵਾਂਗੇ ਇਹਦੇ ਤੁਹਾਨੂੰ ਜਸਟ ਇੱਕ ਥੋੜਾ ਜਿਹਾ ਸ਼ੌਕ ਕਰਾ ਦਿੰਦੇ ਹਾਂ ਤਾਂ ਕਿ ਤੁਸੀਂ ਸ਼ੌਕ ਕਰ ਲਓ ਤਾਂ ਉਸ ਚੈਨਲ ਸਾਡੇ ਤੇ ਜਾ ਕੇ ਪੂਰੀ ਵੀਡੀਓ ਜ਼ਰੂਰ ਵਿਜ਼ਿਟ ਕਰੋ ਦੁਆਵਾਂ ਯਾਦ ਰੱਖਿਓ ਚਲਤੇ ਦੋਸਤੋ ਜੀ ਅੱਜ ਕੀ ਆਖਰੀ ਸ਼ੌਕ ਕਿਧਰ ਮਾਸ਼ਾਅੱਲਾ ਦੇਖੇ ਜੀ ਮਾਸ਼ਾਅੱਲਾ ਜੀ ਸ਼ੌਕ ਕਰ ਲਓ ਇਹਨਾਂ ਕੋਲ ਇੱਥੇ ਮਾਸ਼ਾਅੱਲਾ ਜੀ ਬਹੁਤ ਜ਼ਿਆਦਾ ਮਿਕਦਾਰ 'ਚ ਯਾਨੀ ਕਿ 5-10 ਪਲੱਸ ਜਾਨਵਰ ਇਸ ਟਾਈਮ ਖਲੋਤੇ ਨੇ ਤੇ ਇਹ ਹੀ ਕੈਟਾਗਰੀ ਖਲੋਤੀ ਇਹ ਕਿਹਾ ਆਇਆ ਮਾਸ਼ਾਅੱਲਾ ਜੀ ਇਸ ਸਾਈਡ ਤੋਂ ਵੀ ਆ ਰਿਹਾ ਚੈੱਕ ਕਰੋ ਜ਼ਰਾ ਇਹਨਾਂ ਕੋਲ ਪੂਰੀ ਜਜ਼ੇਬ ਬਾਈ ਪੂਰੀ ਹਿਸਟਰੀ ਹੈ ਹਿਸਟਰੀ ਹੈ ਭਾਈ ਜਾਨ ਵੇਖੋ ਇਹ ਗੱਲ ਨਾਲ ਹਿਸਟਰੀ ਹੈ ਕਿ ਪੱਕੀ ਪੀੜੀ ਪੱਕੀ ਪੀੜੀ ਭਾਈ ਜਾਨ ਇਹਨਾਂ ਦਾ ਪਿਓ ਕਿਹੜਾ ਹੈ ਇਹ ਭਾਈ ਜਾਨ ਜਿਹੜਾ ਘੋੜੇ ਤੋਂ ਕ੍ਰਾਸ ਕਰਾਇਆ ਇਹਨਾਂ ਜਿਹਨਾਂ ਦੇ ਬੱਚੇ ਨੇ ਉਹ ਮਾਲਕ ਵੀ ਦੱਸਣਗੇ ਭਾਈ ਉਹਨਾਂ ਦੇ ਹੀ ਨੇ ਅੱਛਾ ਜੀ ਯਾਨੀ ਕਿ ਬੜੇ ਨਾਮੀ ਗ੍ਰਾਮੀ ਚੀਜ਼ਾਂ ਨੇ ਦੋਤਰੀ ਆ ਹੀ ਨਹੀਂ ਇਹਦੇ ਵੀ ਖਲੋਤੇ ਨੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਇਸ ਸਾਈਡ ਤੇ ਵੀ ਮਾਸ਼ਾਅੱਲਾ ਜੀ ਇਹ ਵੀ ਖਲੋਤਾ ਬੱਚਾ ਹਲੇ ਤੱਕ ਔਰ ਇਹ ਇਹ ਦੱਸ ਦੇ ਉਮਰ ਕਿੰਨੀ ਹੈ ਜੀ ਕਿਹਦਾ ਤਾਬੀਰ ਦਾ ਪੁੱਤਰ ਹੈ ਜੀ ਤਾਬੀਰ ਉਹਦਾ ਕੋਈ ਰਿਕਾਰਡ ਸ਼ਿਕਾਰਡ ਹੈ ਜੀ ਜੀ ਜਿਹੜੇ ਲੋਕੀ ਘੋੜਿਆਂ ਦਾ ਸਮਝਦੇ ਨਾ ਉਹ ਤਾਬੀਰ ਤੋਂ ਖੁਦ ਹੀ ਵਾਕਿਫ ਹੈ ਖੁਦ ਹੀ ਵਾਕਿਫ ਨੇ ਦੋਤਰੀ ਜੀ ਚੈੱਕ ਕਰ ਲਓ ਇਹ ਵੀ ਇਹ 13 ਮਹੀਨੇ ਦਾ ਹੈ ਜੀ 13 ਮਹੀਨੇ ਹੈ ਜੀ 13 ਮਹੀਨੇ ਦਾ ਜੀ ਔਰ ਇਸ ਦੀ ਇਹ ਜਿਹੜਾ ਘੋੜਾ ਨਵਾਬ ਹੈ ਉਹਦਾ ਪੁੱਤਰ ਹੈ ਜੀ ਬਾਣੇ ਤੋਂ ਹਾਕਮ ਜੱਫੇ ਦਾ ਘੋੜਾ ਜੀ ਮਾਸ਼ਾਅੱਲਾ ਮਾਸ਼ਾਅੱਲਾ
ਯਾਨੀ ਕਿ ਬਲੱਡ ਲਾਈਨ ਰੱਖੀ ਹੋਈ ਹੈ ਤੇ ਨਾਮੀ ਗ੍ਰਾਮੀ ਰੱਖੀ ਹੋਈ। ਦੋਤ ਜੀ ਇਹ ਥੋੜਾ ਜਿਹਾ ਸ਼ੌਕ ਸੀ, ਮੈਂ ਕਿਹਾ ਤੁਹਾਨੂੰ ਥੋੜਾ ਜਿਹਾ ਸ਼ੌਕ ਕਰਾ ਦਿਆਂ, ਕਿਉਂਕਿ ਜਿਹਨਾਂ ਭਰਾਵਾਂ ਨੇ ਵੇਖਣਾ ਪਿੱਛੇ ਉਹਨਾਂ ਫਿਰ ਕਮੈਂਟਸ ਕਰਨੇ ਨੇ, ਕਾਲ ਕਰਦੇ ਰਹਿੰਦੇ ਨੇ ਕਿ ਸਾਨੂੰ ਥੋੜਾ ਜਿਹਾ ਸ਼ੌਕ ਹੀ ਕਰਾ ਦੇਣਾ ਸੀ, ਸ਼ੌਕ 'ਚ ਇਜ਼ਾਫਾ ਕਰਾ ਦੇਣਾ ਸੀ, ਇਸ ਲਈ ਮੈਂ ਸੋਚਿਆ ਕਿ ਥੋੜਾ ਤੁਹਾਨੂੰ ਸ਼ੌਕ ਕਰਾ ਦਈਏ। ਤੁਹਾਡੇ ਸਾਹਮਣੇ ਅੱਛੀਆਂ ਚੀਜ਼ਾਂ ਖਲੋਤੀਆਂ ਨੇ, ਦੁਆਵਾਂ ਯਾਦ ਰੱਖਿਓ, ਖੁਸ਼ ਰਹੋ, ਮੌਕੇ ਤੇ ਆ ਕੇ ਚੈੱਕ ਆਊਟ ਕਰ ਸਕਦੇ ਹੋ, ਹੈ ਕੋਈ ਉਹਦੇ ਵੀ ਸ਼ੌਕ ਇੱਕ ਸ਼ੌਕ ਉਹਦੇ ਵੀ ਹੈ ਜੀ, ਉਹ ਵੀ ਸ਼ੌਕ ਤੁਹਾਨੂੰ ਕਰਾਉਂਦੇ ਹਾਂ ਔਰ ਪ੍ਰੋਪਰਲੀ ਮਾਸ਼ਾਅੱਲਾ ਜੀ ਸੈਟਅਪ ਬਣਾਏ ਹੋਏ ਨੇ ਅਲੱਹਦਾ ਤੋਂ ਅਲੱਹਦਾ। ਇਹ ਸ਼ੌਕ ਕਰਾਉਣਾ ਜ਼ਰੂਰੀ ਸੀ ਕਿਉਂਕਿ ਬਾਅਦ 'ਚ ਮੇਨ ਕਾਲਾਂ ਆਉਣੀਆਂ ਸੀ ਕਿ ਤੁਸੀਂ ਆ ਕੇ ਜਾਨੀ ਬਈ ਸ਼ੌਕ ਨਹੀਂ ਕਰਾਇਆ, ਕਿਉਂਕਿ ਇੱਥੇ ਸ਼ੌਕ ਖਲੋਤਾ ਅਤੇ ਕਰਾਉਣਾ ਜ਼ਰੂਰ ਹੈ ਇਹ ਚੀਜ਼। ਬਹੁਤ ਹਾਈਟ ਵੇਟ ਦੇ ਮਾਸ਼ਾਅੱਲਾ ਜਾਨਵਰ ਨੇ ਚੱਕਿਆ, ਇਹ ਚਾਰ ਹੁਣ ਲੱਗਦਾ ਪਿਆ ਜੀ, ਠੀਕ ਹੈ, ਹੁਣ ਹੀ ਇਹਦੀ ਸਵਾਰੀ ਕਰਦੇ ਪਏ ਹਾਂ, ਸਟਾਰਟ ਹੋ ਗਈ ਹੈ ਮਾਸ਼ਾਅੱਲਾ ਮਾਸ਼ਾਅੱਲਾ। ਔਰ ਉੱਪਰੇ ਅਗਰ ਕਿਸੇ ਭਰਾ ਨੂੰ ਨੁਕਰਿਆ ਚੋ ਜਾਂ ਇਹਨਾਂ ਚੋ ਕੋਈ ਪਸੰਦ ਆ ਜਾਵੇ ਤਾਂ ਉਹ ਕੀ ਕਰੇ, ਇਸ ਤਰ੍ਹਾਂ ਸ਼ੌਕ ਇਹ ਦੇਣੇ ਵਾਲੀ ਗੱਲ ਕੋਈ ਨੀ, ਕੋਈ ਬੱਚਿਆਂ ਚੋ ਪਸੰਦ ਆ ਜਾਵੇ ਕਿਸੇ ਦੋਤੋ ਜੀ ਅੱਛੀ ਬਲੱਡ ਲਾਈਨ ਦੀ ਇਹ ਨਿਸ਼ਾਨੀ ਹੁੰਦੀ ਹੈ, ਬਾਕੀ ਇਹ ਚੀਜ਼ਾਂ ਜਿਹੜੀਆਂ ਨੇ ਹਰ ਜਗ੍ਹਾ ਤੇ ਦਸਤਿਆਬ ਨਹੀਂ ਹੁੰਦੀਆਂ, ਕਿਸੇ ਕਿਸੇ ਜਗ੍ਹਾ ਤੇ ਥੋੜੇ ਬਹੁਤ ਹੁੰਦੇ ਨੇ। ਔਰ ਇਹ ਚੈੱਕ ਕਰੋ, ਅੱਜ ਦਾ ਲਾਸਟ ਸ਼ੌਕ ਹੈ ਤੁਹਾਡੇ ਵਾਸਤੇ, ਅਜੇ ਇਹ 8 ਮਹੀਨੇ ਦਾ ਚੈੱਕ ਕਰੋ ਜੀ, ਮਾਸ਼ਾਅੱਲਾ ਜੀ ਮਾਸ਼ਾਅੱਲਾ, ਇਹ ਨਿਰਾਲੇ ਦਾ ਪੋਤਰਾ ਫਰਕ ਹਾਏ ਹਾਏ, ਕੀ ਕਹਿੰਦੇ ਮਾਸ਼ਾਅੱਲਾ ਜੀ। ਐਂ ਦੇ ਸ਼ੌਕ ਤੁਸੀਂ ਵੀ ਪਾ ਲਓ ਅਗਰ ਤੁਹਾਡੇ ਕੋਲ ਜਗ੍ਹਾ ਹੈ ਤੁਹਾਡੇ ਕੋਲ ਹੈ, ਔਰ ਫਾਰ ਸੇਲ ਵੀ ਤੁਹਾਨੂੰ ਲੱਭ ਸਕਦੇ ਨੇ ਅਗਰ ਕਿਸੇ ਨੂੰ ਪਸੰਦ ਆਵੇ, ਕਿਸੇ ਨੇ ਚਾਹੀਦੇ ਹੋਣ ਤੇ ਵੇਚਣੇ ਵਾਸਤੇ ਵੀ ਅਵੇਲੇਬਲ ਨੇ, ਲੇਕਿਨ ਕਹਿ ਰਹੇ ਨੇ ਇਰਾਦਾ ਬਣ ਗਿਆ ਤਾਂ ਦੇ ਦਿਆਂਗੇ। ਦੋਵਾਂ ਯਾਦ ਰੱਖਿਓ, ਖੁਸ਼ ਅੱਲਾ ਜੀ, ਪਾਕਿਸਤਾਨ ਜ਼ਿੰਦਾਬਾਦ।